सारे ही दोस्तों मेजर मंट वालों अदब सत्कार सत श्री अकाल। कोई समा सी दोस्तों जो कहते मावं जीवन होंदिया ने तो जीवन का जोड़ा आनंद है कुछ होर हों, क्योंकि जोड़े बच्चे ने भावें जिन्हें व्डे मर्जी हो जा मावं लिए हमेशा बच्चे ही रेंदे ने। सो मैं उदों हर हफ्ते छुट्टी वाले दिन एक दिन माता नाल गुजारिया करता सी। तो माता छोटे ब्रदर नाल जिंदर कोल माल्टन विच रहिंदे सी, ते मैं हर छुट्टी वाले दिन उन्हां कोल जांदा सी, उन्हां कोल सवेरे चले जांदा सीगा, ते उत्थे उन्हां कोल बैठ के गल्लां मारदा सीगा। ते ओह मैनू खाणा खाधे बिना नहीं सी आउण दिंदे, ते ओह मेरा बहुत ज़्यादा ध्यान रखदे सी, बहुत ख्याल रखदे सी कित्थों आए हैं कित्थे जाणा है, खाणा खाधे बगैर नहीं जाण देणा। तो ओह हाकां मारदे रहिंदे सी। तो वह भावें हुण नहीं रहे, तो तुहानूं पता ही है कि वह मई 2020 साडे तों विछड़ गए सीगे। लेकिन मैनू इस तरह लगता कि मदर उत्थे ही है किते किते, जां माता साडे बीबी आपां नूं कहिंदे सी बीबी जी नूं, ते वी उत्थे किते वाशरूम च होणगे जां उह भुलेखे उस तरह लगते हैं। लेकिन मैं हुण भी हर हफ्ते जिहड़ा हैगा उह जांदा उत्थे, ते जिंदर है जिहड़ा उह मेरा उस तरह ख्याल रखदा जिदा बीबी रखदी सी। तो आप एक दिन पहला भी गए सी जिदन आप मेथे वाली रोटियां खा के आए सीगे, ते अज मैं थानू उस दी अगली लड़ी दिखाउना हाँ कि आप अज बीबी नू याद करांगे, बीबी दीआं गल्लां करांगे, जिंदर नाल गल्लां करांगे, और देखांगे कि अज आप उत्थे जाके की खाने पीने आ, ते की उन्होंने मैं दस्या जिंदर ने कि घरे जिहड़ियां चीज़ां बनाईआं ने, ते उह वी आप खावांगे, चाह पीवांगे, इकट्ठे गल्लां मारांगे, ते नाल बीबी दीआं गल्लां भी करांगे। आओ फिर दोस्तों चलदे हां आपां माल्टन नू। हाँ जी, अज आपां तुहानूं लै आए हां जिंदर को। जिंदर अपना छोटा भरा है जिवें तुहानूं पता ही है, ते माल्टन दे विच आपां इस वक्त आए हुए हैं। तो माल्टन ये पंजाबियों का शहर है, तो पंजाबियों का गढ़ है। तो जिंदर भी इतने लंबे टाइम तो रह रहा है। जिंदर कितने साल हो गए तैनूं इत्थे रहिंदे नूं? आपां नूं बई लगभग तेरे को आए ही पहला पंज तो गुरबे ते रहिंदा था। हाँ आपां 93 सामने जो वेस्टवुड माल है अपना जो मशहूर स्टोर है प्लाजा इतने ब्रैम्पटन का, काफ़ी रौनक रहिंदियां ने उत्थे, है हुण तां काफ़ी बदल चुके है। अपनी अद्धी जिंदगी तां इत्थे लंघ गई माल्टन च, रौनकां तां पूरियां ने बई उत्थे। हुण पहलां जिहड़े वड्डे स्टोर बाहर आ गए, पहलां अंदर आउंदे, हुण तां देखण वाला पूरा। हुण टिम होटन भी खुल गया। मैं बीबी अहीं तुर के जांदे हुंदे सी, देख लै ग्रोसरी जे नवें नवें आए ते चक के लियाउणी। आहो तेरे को उधर रहिंदे सी आपां, की आ उहो गोरबिक ते, गोरबिक ते ते गोरबे ते तुर के जाना। बीबी ने बड़ा खुश होना, घूम के देख ला भी चल दिला, एडे एडे ढेर लगे होंगे ती। हूँ बीबी बस जद रह गई, बीबी बैठी है देख ला फोटो तो। तो काफ़ी लोग ने जोड़े इतों हूँ वह बाकी शहर च भी मूव हो गए, लेकिन अजय भी खासे पंजाबी ने इतने। हाँ तेरे ना आप किन्ने चर गौरवित रहे, फिर तू रहा ती मेरे ख्याल एनका ते किन्ना चर रहे, एनका ते भी रहे, चिपली ते रहे, चिपली ते कट्ठे रहे हैं देख ला अपने ना, चिपली वाला हुंदा ती की थी ओ ना, डार्सल ते भी रहे आप, डार्सल ते किन्ना, हार्विक ते भूरे की वे। हाँ जी हाँ जी, ते माल्टन आप मेरा ख्याल हुण पूरा इत्थों जाणनू जी नहीं करदा, इत्थे वधिया लगदा। ਹੁਣ ਆਹ ਜਿਹੜਾ ਏਰੀਆ ਦੇਖ ਲਾ, ਗਰਾਊਂਡ ਆ ਨਾਲ ਆਪਣੇ ਸਕੂਲ ਆ, ਬੱਚੇ ਸਾਰੇ ਇੱਥੇ ਪੜ੍ਹੇ ਆ, ਅਤੇ ਬਸ ਅਸੀਂ ਤਾਂ ਪੂਰੀ ਲਾਈਫ ਇੱਥੇ, ਹੁਣ ਆਹ ਘਰ ਆਪਾਂ ਰੈਨੋਵੇਟ ਕਰ ਲਿਆ, ਇੱਥੇ ਹੀ ਆਪਣੀ ਹੁਣ ਇੱਥੋਂ ਹੀ ਜਾਵਾਂਗੇ ਜੇ ਗਏ। ਪਿੰਨੀ ਵੀ ਦੇਖਣੀ ਹੈ। ਹਾਂ ਨਹੀਂ ਕੋਈ ਨਹੀਂ, ਅਤੇ ਅੱਧੀ ਅੱਧੀ ਦਿਖਾ ਦੇ ਤਾ, ਹੁਣ ਇਹ ਘਰ ਬਣਾਇਆ ਹੈ, ਘਰ ਬਣਾਇਆ ਸੀ ਮਾਂ ਨੇ। ਅੱਛਾ ਅੱਛਾ, ਇੱਕ ਇਹ ਬਣਾਇਆ, ਇੱਕ ਛੁੱਟੀਆਂ 'ਚ ਬਣਾਇਆ ਅਸੀਂ, ਕੀ ਕਹਿੰਦੇ ਹੁੰਦੇ ਖੂਹਾ, ਖੂਹ ਪਿੰਨੇ ਵੀ ਦਿਖਾ ਦੇ ਸੀ ਮਾਂ ਦੀ ਅੱਧੀ। ਅੱਛਾ ਪੰਜੀਰੀ ਬਣੀ ਹੋਈ ਬੱਲੇ, ਤੁਸੀਂ ਤਾਂ ਪੂਰਾ ਸਿਆਲਾਂ ਦਾ, ਤੈਨੂੰ ਮੈਂ ਪੂਰਾ ਕਰਕੇ ਦਿਖਾਉਣਾ। ਆਹ ਖੂਹਾ ਘਰੇ ਬਣਾਇਆ, ਖੂਹਾ ਪਿੰਨੀਆਂ ਬਣਾਈਆਂ। ਆਹ ਗਜਰੇਲਾ, ਆਹ ਗਜਰੇਲਾ, ਇਹਦੇ ਵਿੱਚ ਪਾਏ ਬਦਾਮ,
ਤੇ ਕਾਜੂ ਖੋਪਾ ਇਹ ਮਗਜ ਤੇ ਇੱਕ ਮਗਜ ਅੱਛਾ ਇਹ ਕੋ ਪਨੀਰ ਹੈ ਅੱਛਾ ਖੋਆ ਠੀਕ ਠਾਕ ਵਧੀਆ ਬਣ ਗਿਆ ਮੱਲੇ ਮਿੱਤਰਾ ਕੀ ਹਾਲ ਆ ਬਾਈ ਤੂੰ ਹੁਣ ਬਹੁਤ ਚਿਰ ਬਾਅਦ ਆਇਆ ਮੇਰੇ ਕੋਲ ਦੇਖ ਲਾ ਗੱਲ ਇਹ ਹੈ ਤੈਨੂੰ ਪਤਾ ਸਰਜਰੀ ਤੋਂ ਬਾਅਦ ਨਾ ਤਾਂ ਮੈਂ ਗੱਡੀ ਚਲਾ ਸਕਦਾ ਸੀਗਾ ਤੇ ਨਾ ਹੀ ਮੈਂ ਕਿਤੇ ਬਾਹਰ ਅੰਦਰ ਜਾ ਸਕਦਾ ਸੀਗਾ ਹੁਣ ਸਰਜਰੀ ਤੋਂ ਬਾਅਦ ਮੇਰੇ ਲਈ ਆਪਣੇ ਸਾਰਿਆਂ ਲਈ ਇਹ ਮਤਲਬ ਖੁਸ਼ੀ ਦਾ ਦੇਣਾ ਵੀ ਮੁੜ ਕੇ ਫਿਰ ਉਹ ਦੇਣਾ ਮੈਂ ਤਾਂ ਪਹਿਲਾਂ ਕਦੇ ਸੋਚਿਆ ਹੀ ਨਹੀਂ ਸੀਗਾ ਵੀ ਆ ਜਾਊਂਗਾ ਤੈਨੂੰ ਪਤਾ ਜਦੋਂ ਮੈਂ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਤੈਨੂੰ ਮਿਲਣ ਆਇਆ ਸੀ ਤੇ ਮੇਰਾ ਮਨ ਕਿੰਨਾ ਉਦਾਸ ਤੇਰਾ ਸਟ੍ਰੈਸ ਬਹੁਤ ਸੀਗਾ ਚੱਲ ਪਰਮਾਤਮਾ ਨੇ ਵਧੀਆ ਕਰਤਾ ਹੁਣ ਤੂੰ ਠੀਕ ਠਾਕ ਹੋ ਗਿਆ ਹੁਣ ਵਧੀਆ ਚੱਲ ਹੁਣ ਤੁਰਨ ਫਿਰਨ ਲੱਗ ਗਿਆ ਇਹੀ ਖੁਸ਼ੀ ਹੈ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਨਾ ਇਹ ਸਾਰਾ ਘਰ ਜਿਹੜਾ ਹੈਗਾ ਰੈਨੋਵੇਟ ਕੀਤਾ ਪਿੱਛੇ ਜੇ ਜਦੋਂ ਕਿਰਨੇ ਦਾ ਵਿਆਹ ਸੀਗਾ ਤਾਂ ਉੱਥੋਂ ਉਦੋਂ ਵੀ ਤੁਹਾਨੂੰ ਅਸੀਂ ਵੀਡੀਓ ਦਿਖਾਈਆਂ ਸੀਗੀ ਸੋ ਇਹ ਪਹਿਲਾਂ ਇੱਥੇ ਪੁਰਾਣੇ ਘਰ ਹੁੰਦੇ ਸੀ ਤਾਂ ਤੁਸੀਂ ਆਹ ਦੇਖੋ ਇੱਧਰ ਅਤੇ ਇੱਥੇ ਇੱਥੇ ਜਿਹੜਾ ਹੈਗਾ ਆਹ ਸਾਰੇ ਆਹ ਕਰਟਨ ਵਗੈਰਾ ਸਾਰੇ ਇਹ ਸਾਰੇ ਆਟੋਮੈਟਿਕਲੀ ਰਿਮੋਟ ਕੰਟਰੋਲਡ ਹੈਗੇ ਨੇ ਸੋ ਇੱਥੇ ਮੈਂ ਆਉਂਦਾ ਹੁੰਦਾ ਸੀ ਉਦੋਂ ਵੀ ਹਰੇਕ ਹਫ਼ਤੇ ਤੋਂ ਜਿੱਥੇ ਆਹ ਟੈਲੀਵਿਜ਼ਨ ਲੱਗਿਆ ਹੋਇਆ ਤੁਸੀਂ ਦੇਖ ਰਹੇ ਹੋ ਸਾਹਮਣੇ ਟੈਲੀਵਿਜ਼ਨ ਲੱਗਿਆ ਅਤੇ ਇੱਥੇ ਬੀਬੀ ਦਾ ਬੈੱਡ ਹੁੰਦਾ ਸੀ ਤਾਂ ਇੱਥੇ ਬੀਬੀ ਬੈਠੀ ਹੁੰਦੀ ਸੀ ਤਾਂ ਅਸੀਂ ਹਰ ਹਫ਼ਤੇ ਜਦੋਂ ਵੀ ਮੇਰਾ ਗੇੜਾ ਲੱਗਦਾ ਸੀ ਤਾਂ ਅਸੀਂ ਆਉਂਦੇ ਸੀ ਜਿੰਦਰ ਬੈਠਾ ਹੁੰਦਾ ਸੀਗਾ ਮੈਨੂੰ ਬੀਬੀ ਨੇ ਜਦੋਂ ਦੇਖਣਾ ਵੀ ਜਦ ਤਾਂ ਫੋਨ ਕਰਨਾ ਬੀਬੀ ਨੇ ਕਹਿਣਾ ਵੀ ਮੇਜਰਾ ਜਿੰਦਰਾ ਅੱਜ ਭਾਈ ਆਪਣੇ ਮੇਜਰ ਨੇ ਆਉਣਾ ਤੂੰ ਐਂ ਕਰੋ ਵਿਚਾਰਾ ਮਸਾਂ ਮਸਾਂ ਆਉਂਦਾ ਵੀ ਸੀਮਾ ਨੂੰ ਕਹਿ ਵੀ ਸਾਗ ਕੱਢ ਕੇ ਤੜਕ ਲਵੇ ਮੱਕੀ ਦੀਆਂ ਰੋਟੀਆਂ ਲਾ ਲਵੇ ਵੀ ਲੱਸੀ ਬਣਾ ਲਊ ਮੇਜਰ ਨੇ ਕਿੰਨਾ ਖੁਸ਼ ਹੋਣਾ ਫਿਰ ਉਹਨਾਂ ਤੇਰੇ ਆਏ ਤੇ ਅਸੀਂ ਸਾਰਾ ਕੁਛ ਕਰਨਾ ਬੀਬੀ ਦੇ ਕਿੰਨਾ ਖੁਸ਼ ਹੁੰਦੇ ਹੁੰਦੇ ਸੀ ਉਹਨੇ ਕਹਿਣਾ ਵੀ ਜੇ ਨਾ ਵੀ ਹੋਣਾ ਘਰੇ ਸੀਮਾ ਕਈ ਵਾਰ ਵੀ ਰੋਟੀ ਲਾਈ ਹੋਈ ਆ ਵੀ ਮੈਂ ਨਹੀਂ ਖਾਣੀ ਮੈਨੂੰ ਭੁੱਖ ਨਹੀਂ ਮੇਜਰ ਨੂੰ ਪਾ ਦੇ ਅਸੀਂ ਬੀਬੀ ਨੂੰ ਹੁਣੇ ਯਾਦ ਕਰਕੇ ਹਟਿਆ ਕਿ ਮਾਮਾ ਮੁੜ ਕੇ ਤਾਂ ਤੁਹਾਨੂੰ ਨਹੀਂ ਮਿਲਦੀਆਂ ਅਤੇ ਭਾਵੇਂ ਹੁਣ ਮੈਨੂੰ ਮਤਲਬ ਕਦੀ ਘਾਟ ਤਾਂ ਕੋਈ ਮਹਿਸੂਸ ਨਹੀਂ ਹੁੰਦੀ ਪਰ ਜਿਹੜੀਆਂ ਮਾਵਾਂ ਨੇ ਉਹ ਹੁਣ ਜੇ ਆਵਾਂ ਤਾਂ ਇਹਨਾਂ ਨੇ ਵੀ ਮੈਨੂੰ ਰੋਟੀ ਖਾਧੇ ਬਗੈਰ ਜਾਂ ਉੱਦਾਂ ਤਾਂ ਜਾਣ ਨਹੀਂ ਦੇਣਾ ਮਤਲਬ ਬੀਬੀ ਦਾ ਜਿਹੜਾ ਹੁੰਦਾ ਸੀਗਾ ਉਹ ਸਵੇਰ ਤੋਂ ਉਡੀਕਣਾ ਸ਼ੁਰੂ ਕਰ ਦਿੰਦੀ ਸੀ ਅਤੇ ਉਹਦੀ ਬੜੀ ਤਮੰਨਾ ਸੀ ਅਤੇ ਮੁੜ ਕੇ ਮੈਂ ਇੱਥੇ ਆਵਾਂ ਪਰ ਉਹ ਵਿਚਾਰੀ ਨਹੀਂ ਆ ਸਕੀ ਘਰ ਉਹਦੀ ਤਮੰਨਾ ਸੀਗੀ ਉਹ ਤੁਹਾਨੂੰ ਮੈਂ ਇੱਕ ਆਰਟੀਕਲ ਦੇ ਵਿੱਚ ਦੱਸੂੰਗਾ ਕਿ ਉਸ ਦਿਨ ਸਾਡੇ 'ਤੇ ਕੀ ਬੀਤਿਆ ਸੀਗਾ ਲੇਕਿਨ ਫਿਰ ਵੀ ਜਿਹੜੀ ਘਾਟ ਹੈ ਉਹ ਸਾਨੂੰ ਮਹਿਸੂਸ ਹੁੰਦੀ ਰਹਿੰਦੀ ਹੈ ਕਾਫੀ ਬੀਬੀ ਨੂੰ ਆਪਾਂ ਮਹਿਸੂਸ ਕਰਦੇ ਹਾਂ ਉਹਦੇ ਵੀ ਭਾਈ ਸਾਡੇ 'ਚ ਬੈਠੀ ਆ ਦੇਖਦੀ ਆ ਚਾਹੇ ਆਪਾਂ ਨੂੰ ਦੀਦੀ ਨਹੀਂ ਗਈ ਇਹਦੀ ਰੂਹ ਤਾਂ ਇੱਥੇ ਆ ਇਹ ਘਰ 'ਚੋਂ ਕਹਿੰਦੀ ਹੁੰਦੀ ਤੀ ਵੀ ਜਿੰਦਰਾ ਇਹ ਘਰ ਆਪਾਂ ਵੇਚਣਾ ਨਹੀਂ ਇੱਥੇ ਮੈਨੂੰ ਤੁਰਨ ਵੀ ਸੌਖਾ ਕਿਉਂਕਿ ਲੇਬਲ 'ਤੇ ਸਾਰਾ ਕੁਛ ਬੀਬੀ ਦੀ ਤਮੰਨਾ ਤੀ ਫਿਰ ਅਸੀਂ ਤਾਂ ਹੀ ਰੈਨੋਵੇਟ ਕਰਾ ਲਿਆ ਵੀ ਨਵੇਂ ਘਰ 'ਚ ਨਹੀਂ ਜਾਣਾ ਵੀ ਆਪਣੀ ਸਾਡੀ ਹੁਣ ਜਿਹੜੀ ਇੱਥੋਂ ਹੀ ਜਾਊਗੀ ਅਸੀਂ ਜਿੰਨਾ ਚਿਰ ਜਿਉਂਦੇ ਹਾਂ ਇੱਥੇ ਤੱਕ ਹੀ ਰਹਾਂਗੇ ਮੇਰੀ ਯਾਰ ਸੀਮਾ ਦੀ ਇਹੀ ਤਮੰਨਾ ਜਵਾਕ ਚਾਹੇ ਘਰ ਹੋਰ ਲਾ ਲੈਣਾ ਆਪਣਾ ਵਿਆਹ ਬੁੱਕ ਕਰਕੇ ਜੇ ਜਾਣਗੇ ਕਿਤੇ ਪਰ ਅਸੀਂ ਦੋਹਾਂ ਨੇ ਇੱਥੇ ਹੀ ਰਹਿਣਾ ਕਿਆ ਬਾਤ ਹੈ ਤੂੰ ਫਿਰ ਇੱਥੇ ਆਏ ਹਾਂ ਵੀ ਹੋਰ ਜਾਵਾਂਗੇ ਹੁਣ ਆਪਾਂ ਭਰਾ ਤਿੰਨੇ ਇੱਥੇ ਅਲੱਗ ਅਲੱਗ ਗਏ ਚੱਲ ਮਿਲਦੇ ਗਿਲਦੇ ਰਹਾਂਗੇ ਆਪਣੀਆਂ ਜਾਦਾਂ ਜੁੜੀਆਂ ਹੋਈਆਂ ਹਾਂਜੀ ਇਹ ਕਰਨਾ ਹਾਂ ਅਤੇ ਇੱਧਰ ਪਿੱਛੇ ਆਪਣੀ ਰੋਜੀ ਆ ਜਿਹੜੀ ਭੌਂਕਦੀ ਹੈ ਇਹ ਰੋਜੀ ਛੋਟੀ ਜਿਹੀ ਸੀਗੀ ਜਦੋਂ ਮੈਂ ਤੁਹਾਨੂੰ ਦਿਖਾਉਣਾ ਜੀ ਇੱਧਰ ਨੂੰ ਆ ਗਈ ਉਹ ਚੱਲ ਆਪਾਂ ਪਿੱਛੇ ਜਾ ਆਉਂਦੇ ਹਾਂ ਗੇੜਾ ਕੱਢੇ ਆਉਂਦੇ ਹਾਂ ਜਾ ਇਸ ਪ੍ਰਕਾਰ ਅੱਜ ਦਾ ਦਿਨ ਜਿੰਦਰ ਕੋ ਗੁਜ਼ਾਰ ਕੇ ਆਪਾਂ ਵਾਪਸ ਘਰ ਆ ਗਏ ਹਾਂ ਸੋ ਤੁਸੀਂ ਦੇਖਿਆ ਹੋਵੇਗਾ ਕਿ ਸਿਆਲਾਂ ਦੇ ਵਿੱਚ ਭਾਵੇਂ ਅਸੀਂ ਬਾਹਰਲੇ ਮੁਲਕਾਂ ਦੇ ਵਿੱਚ ਵੀ ਬੈਠੇ ਹੋਈਏ ਸੋ ਕਿਸ ਤਰ੍ਹਾਂ ਲੋਕ ਘਰਾਂ ਦੇ ਵਿੱਚ ਖੋਆ ਪਿੰਨੀਆਂ ਪੰਜੀਰੀ ਅਤੇ ਇੱਦਾਂ ਦੀਆਂ ਚੀਜ਼ਾਂ ਬਣਾਉਂਦੇ ਨੇ ਸੋ ਤੁਸੀਂ ਮੈਨੂੰ ਦੱਸਿਓ ਕਿ ਤੁਸੀਂ ਕੈਨੇਡਾ ਆ ਕੇ ਸਿਆਲਾਂ ਦੇ ਵਿੱਚ ਜਾਂ ਠੰਡ ਦੇ ਮੌਸਮ ਦੇ ਵਿੱਚ ਜਦੋਂ ਬਾਹਰ ਬਰਫ਼ ਪੈ ਰਹੀ ਹੁੰਦੀ ਹੈ ਜਦੋਂ ਬਾਹਰ ਇੰਨੀ ਕੜਾਕੇਦਾਰ ਸਰਦੀ ਹੁੰਦੀ ਹੈ ਕਿ ਸਾਰਾ ਕੁਛ ਜੰਮ ਜਾਂਦਾ ਹੈ ਤੁਸੀਂ ਕੀ ਕਰਦੇ ਹੋ ਤੁਸੀਂ ਕੋਈ ਸਪੈਸ਼ਲ ਖਾਣੇ ਬਣਾਉਂਦੇ ਹੋ ਖਾਸ ਕਰਕੇ ਆ ਲੋਹੜੀ ਦੇ ਦਿਨਾਂ ਦੇ ਵਿੱਚ ਅਤੇ ਜਾਂ ਤੁਸੀਂ ਤੁਹਾਡੇ ਕੋਲ ਟਾਈਮ ਹੀ ਹੈ ਨਹੀਂ ਕਿਉਂਕਿ ਕੈਨੇਡਾ ਦੇ ਵਿੱਚ ਇਹ ਪ੍ਰੋਬਲਮ ਹੈ ਸਮੱਸਿਆ ਕਿ ਲੋਕਾਂ ਕੋਲ ਟਾਈਮ ਹੀ ਹੈ ਨਹੀਂ ਕਈ ਲੋਕ ਰੈਸਟੋਰੈਂਟਾਂ ਤੋਂ ਬਣੀਆਂ ਹੋਈਆਂ ਚੀਜ਼ਾਂ ਲੈ ਆਉਂਦੇ ਨੇ ਸੋ ਕਈ ਸਾਡੀਆਂ ਮਾਤਾਵਾਂ ਇੱਥੇ ਘਰ ਵੀ ਬਣਾਉਂਦੀਆਂ ਨੇ ਅਤੇ ਉਹ ਤੁਹਾਨੂੰ ਬਣਾ ਕੇ ਦੇ ਦਿੰਦੀਆਂ ਨੇ ਸੋ ਮੈਨੂੰ ਤੁਸੀਂ ਦੱਸਿਓ ਕਿ ਖਾਣ ਪੀਣ ਦੇ ਮਾਮਲੇ ਵਿੱਚ ਇਹ ਜਿਹੜਾ ਸਿਆਲ ਅਤੇ ਠੰਡ ਦਾ ਮੌਸਮ ਹੈ ਇਹ ਤੁਹਾਡਾ ਕਿਵੇਂ ਗੁਜ਼ਰਦਾ ਹੈ ਸੋ ਆਪਾਂ ਦੋਸਤੋ ਤੁਹਾਨੂੰ ਕੈਨੇਡਾ ਦੀ ਜਿਹੜੀ ਰੂਟੀਨ ਲਾਈਫ ਹੈ ਉਹ ਦਿਖਾਉਂਦੇ ਹਾਂ ਤਾਂ ਆਉਣ ਵਾਲੇ ਦਿਨਾਂ 'ਚ ਹੋਰ ਵੀ ਜਿਹੜੀ ਪਰਿਵਾਰਕ ਰੁਝੇਵੇਂ ਨੇ ਜਾਂ ਕੰਮ ਕਾਜ ਨੇ ਜਾਂ ਇੱਥੋਂ ਦਾ ਲਾਈਫ ਸਟਾਈਲ ਆ ਉਹ ਤੁਹਾਨੂੰ ਦਿਖਾਉਂਦੇ ਰਹਾਂਗੇ ਸੋ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਸਭ ਕੁਛ ਚੰਗਾ ਲੱਗਿਆ ਹੋਵੇਗਾ ਅਤੇ ਇੱਕ ਵਾਰੀ ਫਿਰ ਮੈਂ ਜਿੰਦਰ ਅਤੇ ਸੀਮਾ ਦਾ ਧੰਨਵਾਦ ਕਰਦਾ ਹਾਂ ਤੋ ਜਿਨ੍ਹਾਂ ਨੇ ਅੱਜ ਮੇਰੇ ਲਈ ਇਹ ਸਪੈਸ਼ਲ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਵੀਡੀਓ 'ਚ ਦਿਖਾਈਆਂ ਨੇ ਉਹ ਖਵਾਈਆਂ ਅਤੇ ਬੜਾ ਚੰਗਾ ਲੱਗਿਆ ਸੋ ਇੱਥੇ ਹੀ ਵੀਡੀਓ ਸਮਾਪਤ ਕਰਦੇ ਹਾਂ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।